ਖੁਦਕੁਸ਼ੀਆਂ ਕਰਨ ਦੇ ਆਂਕੜੇ ਲਗਾਤਾਰ ਪੰਜਾਬ ਦੇ ਵਿੱਚ ਵੱਧ ਰਹੇ ਨੇ, ਪਰ ਇਹਨਾਂ ਆਂਕੜਿਆਂ ਦੇ ਲਈ ਪੰਜਾਬ ਸਰਕਾਰ ਬਿਆਨ ਤਾਂ ਲਗਾਤਾਰ ਦੇ ਰਹੀ ਹੈ ਪਰ ਕੋਈ ਠੋਸ ਹੱਲ ਨਹੀਂ ਕੱਢ ਪਾ ਰਹੀ। ਹਾਲ ਹੀ ਦੇ ਵਿੱਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਬਿਆਨ ਦੀ ਨਿਖੇਧੀ ਕਿਸਾਨ ਜਥੇਬੰਦੀਆਂ ਦੇ ਵਿੱਚ ਹੋਣ ਲੱਗ ਪਈ ਹੈ, ਸੁਣੋ ਕਿਸ ਤਰ੍ਹਾਂ। ਪੰਜਾਬ 'ਚ ਬੇਸ਼ੱਕ ਹਰ ਦੂਜੇ ਦਿਨ ਕਿਸਾਨ ਖੁਦਕੁਸ਼ੀਆਂ ਕਰ ਰਿਹਾ ਹੈ ਅਤੇ ਖੁਦਕੁਸ਼ੀਆਂ ਕਰ ਰਹੇ ਕਿਸਾਨਾਂ ਦੇ ਅੰਕੜਿਆਂ ਦੀ ਰਿਪੋਰਟ ਜਦੋਂ ਸਾਹਮਣੇ ਆਉਂਦੀ ਹੈ ਤਾਂ ਉਹਨਾਂ ਦੇ ਵਿੱਚ 99% ਕਾਰਨ ਸਿਰ ਚੜਿਆ ਕਰਜ਼ਾ ਹੀ ਹੁੰਦਾ ਹੈ। ਪਰ ਪੰਜਾਬ ਸਰਕਾਰ ਇਸ ਨੂੰ ਲੈ ਕੇ ਚਿੰਤਤ ਦਿਖਾਈ ਨਹੀਂ ਦੇ ਰਹੀ ਕਿਉਂਕਿ ਮੁੱਖ ਮੰਤਰੀ ਬਾਦਲ ਦਾ ਬਿਆਨ ਤਾਂ ਇਹੀ ਕਹਿ ਰਿਹਾ ਹੈ ਕਿ ਕਿਸਾਨਾਂ ਦੀ ਖੁਦਕੁਸ਼ੀ ਦਾ ਕਾਰਨ ਸਿਰਫ ਸਿਰ ਚੜਿਆ ਕਰਜ਼ਾ ਨਹੀਂ ਬਲਕਿ ਨਿੱਜੀ ਪਰੇਸ਼ਾਨੀ ਵੀ ਹੈ। ਜਦਕਿ ਸੁਖਬੀਰ ਸਿੰਘ ਬਾਦਲ ਨੂੰ ਜਾਨ ਦੇ ਰਹੇ ਕਿਸਾਨ ਤਾਂ ਦਿਖਾਈ ਦੇ ਹੀ ਨਹੀਂ ਰਹੇ ਅਤੇ ਉਹ ਕਿਸਾਨਾਂ ਨੂੰ ਅਕਾਲੀ ਦਲ ਦੀ ਜਾਨ ਦੱਸ ਰਹੇ ਨੇ। ਮੈਂ ਨਹੀਂ ਆਖਦਾ ਕਿ ਮੈਂ ਇਸ ਚੀਜ਼ ਨੂੰ ਕੋਈ ਉਲਟ ਲਵਾਂ, ਟੈਨਸ਼ਨ ਹੁੰਦੀ ਹੈ, ਕਿਸੇ ਵਜ੍ਹਾ ਨਾਲ ਵੀ ਟੈਨਸ਼ਨ ਹੋ ਜਾਏ ਉਹ ਫਿਰ ਆਦਮੀ ਉਹ ਇਹੋ ਜਿਹਾ ਹਾਲਤ ਹੋ ਜਾਂਦੇ ਹੈ ਉਹ ਫਿਰ ਖੁਦਕੁਸ਼ੀ ਕਰ। ਕਿਸਾਨੋਂ ਕੇ ਲਈ ਪੰਜਾਬ ਹੀ ਇੱਕ ਸਰਕਾਰ ਹੈ, ਅਕਾਲੀ ਦਲ ਸਰਕਾਰ ਹੈ, ਜਿਸਨੇ ਕਿਸਾਨੋਂ ਕੇ ਲਈ ਜੋ ਪਾਲਿਸੀ ਲੈ ਕੇ ਆਏ ਹੈ, ਜੋ ਕਿਸਾਨੋਂ ਕੇ ਲਈ ਕੀਆ, ਔਰ ਹਿੰਦੁਸਤਾਨ ਕੀ ਕਿਸੇ ਵੀ ਸਟੇਟ ਗਵਰਨਮੈਂਟ ਨੇ ਅੱਜ ਤੱਕ ਨਹੀਂ ਕੀਆ। ਸੋ ਹਮਾਰੇ ਤੋਂ ਅਕਾਲੀ ਦਲ ਕਾ ਬੇਸ ਅਕਾਲੀ ਦਲ ਕੀ ਜਾਨ ਕਿਸਾਨ ਹੈ, ਸੋ ਹਮ ਤੋਂ ਲਗਾਤਾਰ ਉਨਕੀ ਕੇ ਸਾਥ ਮੇਂ ਹੈ ਔਰ ਸਾਥ ਮੇਂ ਉਨਕੀ ਸਪੋਰਟ ਕਰਤੇ ਰਹੇਂਗੇ। ਉਧਰ ਜਦੋਂ ਕਿਸਾਨ ਜਥੇਬੰਦੀਆਂ ਦੇ ਮੁਖੀਆਂ ਨਾਲ ਗੱਲ ਕੀਤੀ ਤਾਂ ਉਹਨਾਂ ਇਸ ਬਿਆਨ ਨੂੰ ਗੁੰਮਰਾਹ ਕਰ ਦੇਣ ਵਾਲਾ ਬਿਆਨ ਦੱਸਿਆ। ਅਸੀਂ ਇਸ ਗੱਲ ਦੀ ਬਹੁਤ ਅੱਗੋਂ ਵੀ ਕਰਾਂਗੇ, ਇਹਦੀ ਵਿਰੋਧ ਕਰਾਂਗੇ, ਠੋਕ ਕੇ ਕਰਾਂਗੇ, ਇਹਦੇ ਪਿੱਛੇ ਜਿਹੜਾ ਕੋਈ ਹੈ ਉਹਦਾ ਵੀ ਵਿਰੋਧ ਕਰਾਂਗੇ, ਸਾਰਾ ਵਿਰੋਧ ਕਰਾਂਗੇ। ਔਰ ਅੱਜ ਦਾ ਜਿਹੜਾ ਇਹ ਸਾਰਾ ਕੀਤਾ ਸਾਰੇ ਅਸੀਂ ਸਾਰਾ ਪੰਜਾਬ ਦਾ ਦਿਲ ਦੁਖਿਆ ਪਿਆ ਔਰ ਅਸੀਂ ਬੜੇ ਹੀ ਦਿਲਾਂ 'ਚ ਭਾਂਪੜ ਮੱਚ ਕੇ ਪਏ। ਪੰਜਾਬ 'ਚ ਕਿਸਾਨਾਂ ਦੀਆਂ ਵੱਧ ਰਹੀਆਂ ਖੁਦਕੁਸ਼ੀਆਂ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਹੈ, ਪਰ ਜਦੋਂ ਅਕਾਲੀ ਸਰਕਾਰ ਇਸ ਮਾਮਲੇ ਤੇ ਘਿਰਦੀ ਹੈ ਤਾਂ ਉਹ ਇਸ ਤੇ ਯੂਟਰਨ ਲੈਂਦੇ ਹੋਏ ਤੁਰੰਤ ਅਜਿਹੇ ਬਿਆਨ ਦਾਗ ਦਿੰਦੀ ਹੈ ਜੋ ਕਿ ਕਿਸਾਨਾਂ ਦੇ ਜ਼ਖਮਾਂ ਤੇ ਮੱਲਮ ਲਗਾਉਂਦਾ ਨਹੀਂ ਬਲਕਿ ਲੂਣ ਪਾਉਣ ਦਾ ਕੰਮ ਬਾਖੂਬੀ ਨਿਭਾ ਜਾਂਦੇ ਨੇ। ਨਿਊਜ਼ ਐਕਸ ਤੋਂ ਸ਼ੈਰੀ ਗੌਰਵਾ ਦੇ ਨਾਲ ਬਿਊਰੋ ਰਿਪੋਰਟ, ਗਲੋਬਲ ਪੰਜਾਬ ਟੀਵੀ।